ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ
ਆਪਣੇ ਪਰਿਵਾਰਾਂ ਨਾਲ ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ,
ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ
ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ, ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ, ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ, ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ,
ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ
ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ
ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ,
ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ।
ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ? ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ? ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ
ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ,
ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ। ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ।
ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ,
ਜਿਹੜਾ ਇੱਥੇ ਆਣ ਕੇ ਹਰਾਮਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨੂੰ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨੂੰ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ।
ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ
ਇੱਥੋਂ ਆਣ ਕੇ ਪੈਸੇ ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ
ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ,
ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ। ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪੈਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ।
ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਅੰਦਰ ਨਾ ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਅੰਦਰ ਨਾ ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ
ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ
ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ,
ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ।
ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ? ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ? ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ
ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ,
ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ। ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ।
ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ,
ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ, ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ, ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ।
ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ
ਇੱਥੋਂ ਆਣ ਕੇ ਪੈਸੇ ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ
ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ,
ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ,
ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਅੰਦਰ ਨਾ ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ, ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਅੰਦਰ ਨਾ ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ, ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ
ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ
ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ,
ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ।
ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ? ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ? ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ
ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ,
ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ। ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਛੂਟੀਆਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ। ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ।
ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ,
ਜਿਹੜਾ ਇੱਥੇ ਆਣ ਕੇ ਹਰਾਮਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ, ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ, ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ।
ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ
ਇੱਥੋਂ ਆਣ ਕੇ ਪੈਸੇ ਅੱਛਾ ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ ਅੱਛਾ ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ
ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ,
ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ,
ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਆਉਂਦੇ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਆਉਂਦੇ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ
ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ
ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ,
ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ।
ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2, 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ? ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ? ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ
ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੋ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਘਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ। ਹੈ ਕੰਜਰ ਮਹਿਕਮੇ ਦੀ, ਕਲਾ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਉਹੀ ਤੁਹਾਡਾ ਮੂੰਹ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ। ਫਿਰ ਗੱਲ ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਟੇਕ
ਰਿਸਪੈਕਟ, ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਤੁਹਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਫੈਸ਼ਨ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਣੇ ਸਾਡੇ ਬੁਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ। ਤੇ ਪੁੱਟ ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ? ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ ਆਪਣੇ ਪਰਿਵਾਰਾਂ ਨੂੰ, ਚਾਹੇ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਹੋ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ, ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ? ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਗੀਤ ਲਿਖੋ ਹਾਂ ਉਹਨਾਂ ਦੇ,
ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਲੰਘਦੇ ਲੱਤ ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਇੱਕ ਮਹੀਨਾ ਗੀਤ ਪਹਿਲਾਂ ਆਂਦਾ, ਤੂੰ ਹੁਣ ਅਮਰੀਕਾ ਚੱਪੀਆਂ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਮੂਵ ਕਰਕੇ ਮਾਫੀ ਫਿਰ ਗਾਂ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਮੂੰਹ ਕਾਲਾ, ਜਿਨ੍ਹਾਂ ਕੋਲ ਗੱਡੀਆਂ ਹਮ ਤੇ ਸ਼ੂਟਿੰਗਾਂ ਕਰਦਾ, ਹੋਰ ਬੜੀਆਂ ਮੰਗ ਲਓ, ਨਹੀਂ ਤੇ ਫਿਰ 10 15 ਪੈਣੀਆਂ ਉਂਗਲਾਂ ਇੱਥੇ। ਫਿਰ ਕਿਹੜਾ ਖਾਗੇ ਬੜੇ ਪਿਆਰ ਗਿਫਟ, ਜੇ ਫਿਰ ਉਦਾਂ ਹੀ ਭਾਈਆਂ ਨੂੰ ਸਾਨੂੰ ਹੋਰ ਗੱਲਾਂ ਢੱਕੀਆਂ ਦੇ ਦਾ ਪੁੱਤ ਕਿਤੇ ਗਾਣਾ ਰਿਮੂਵ ਕਰ ਲਾ। ਤੇ ਰਮਤੇ ਚੋਂ ਵਧੀਆ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤਾਂ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ।
ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ। ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚ ਨੂੰ ਨਹੀਂ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ। ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ।
ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ
ਆਪਣੇ ਪਰਿਵਾਰਾਂ ਨਾਲ ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ, ਜਿਹੜੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਚਲਾਇਆ ਵਾ, ਲੋਕਾਂ ਨੂੰ ਰੋਟੀ ਦਿੰਦੇ, ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮਦਿਆਂ ਹੱਥਾਂ ਨਾਲ ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2 ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ।
ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ, ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ
ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ, ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ, ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਣਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ,
ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ
ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ
ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ,
ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ।
ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ? ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ? ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾ ਗਏ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ
ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ,
ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ। ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ। ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ। ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ। ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ। ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ। ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ।
ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਵਾਂਗੂ ਗਾਲਾਂ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ,
ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ, ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ, ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ।
ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ
ਇੱਥੋਂ ਆਣ ਕੇ ਪੈਸੇ ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੋ ਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ ਅੱਛਾ ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-3 ਲੱਖ ਡਾਲਰ
ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ, ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ, ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ, ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ, ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ, ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ, ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ,
ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ ਔਰ ਜਿਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਵਾਂਗੂ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ,
ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਆਉਂਦੇ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ, ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ ਇੱਥੇ 10-10 15 ਜਿਹੜੇ ਕੰਪਨੀਆਂ ਦੇ ਆਉਂਦੇ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ, ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਾਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਆਸ, ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ
ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦਿਆਂ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ ਛੱਤਰ ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ
ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਵਾਹਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀਆਂ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ 'ਚ ਕੈਲੀਫੋਰਨੀਆ ਆਈ,
ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ, ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਆ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਪਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣਗੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ।
ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ? ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ? ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ? ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10 15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ? ਗੱਲਾਂ ਹੋਰ ਬੜੀਆਂ, ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ, ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ
ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ, ਬੜੇ ਪਿਆਰ ਨਾਲ ਕਹਿਣ ਡਏ ਆ, ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ। ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਂਦੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ, ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ, ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ, 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ, ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੇ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ, ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦੇ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ, ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ, ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦਿਆਂ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਪਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਪਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੋ ਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਇੱਥੇ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ,
ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ ਮਾਰਦੇ ਅਨਪੜ੍ਹਾਂ ਦਾ ਡਰਾਈਵਰੀ ਆ ਕੰਮ। ਚੱਲ ਠੀਕ ਆ, ਜਿਹੜੇ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਚਲਾਇਆ ਵਾ, ਪਰ ਲੱਖਾਂ ਲੋਕਾਂ ਨੂੰ ਰੋਟੀ ਦਿੰਦੇ। ਚੱਲ ਆਪਾਂ ਸਿੰਪਲ ਵੇ ਨਾ, ਬਿਨਾਂ ਗਲਤ ਲਫ਼ਜ਼ਾਂ ਤੋਂ ਗੱਲ ਕਰ ਲੈਨੇ ਆ ਵੀ ਤੁਸੀਂ ਹੈਸ ਕੰਜਰ ਮਹਿਕਮੇ ਦੀ, ਕਲਾਕਾਰ ਕੰਜਰ ਮਹਿਕਮੇ ਦੀ ਤੇ ਡਰਾਈਵਰੀ ਮਹਿਕਮੇ ਦੀ ਦੇਣ ਵੇਖ ਲਈਏ। ਤੁਹਾਡੀ ਸਮਾਜ ਨੂੰ ਕੀ ਦੇਣ ਆ ਤੇ ਡਰਾਈਵਰਾਂ ਦੀ ਕੀ ਦੇਣ ਆ। ਵੀ ਪੁੱਟ ਫੂਡ ਔਨ ਯੋਰ ਟੇਬਲਸ। ਜਿਹੜਾ ਇੱਥੇ ਆਣ ਕੇ ਹਰਾਮ ਦੇ ਹੱਥਾਂ ਨਾਲ ਖਾਂਦੇ ਜੇ ਨਾ, ਇਹ ਸਾਡੀ ਹੱਕ ਦੀ ਕਮਾਈ ਜੋ ਖਾਂਦੇ ਜੇ। ਗੱਲਾਂ ਹੋਰ ਬੜੀਆਂ ਕਰਨ ਵਾਲੀਆਂ। ਡਰਾਈਵਰ ਦੱਸੋ ਕਿੱਥੇ ਚੋਰੀ ਕਰਦੇ ਆ, ਤੇ ਤੁਸੀਂ ਇੱਥੇ ਆਣ ਕੇ ਸ਼ੋਅ ਕਰਦੇ ਜੇ। 2-2 3-3 ਲੱਖ ਡਾਲਰ ਸ਼ੋਆਂ ਦਾ ਬਣਾਉਂਦੇ ਜੇ। ਤੁਸੀਂ ਟੈਕਸ ਦੇ ਕੇ ਜਾਂਦੇ ਜੇ। ਤੁਹਾਨੂੰ ਵੀ ਪਤਾ ਤੁਸੀਂ ਹਰਾਮ ਦਾ ਪੈਸਾ ਕਿੱਦਾਂ ਲੈ ਕੇ ਜਾਂਦੇ ਜੀ 2 ਨੰਬਰ 'ਚ। ਠੀਕ ਆ। ਤੇ ਅਸੀਂ ਲੋਕ ਪੰਜਾਬ ਦੀ ਜ਼ਮੀਨ ਤੇ ਮਿਲੀਅਨਸ ਡਾਲਰ ਅਸੀਂ ਇਕਨੋਮੀ 'ਚ ਹਿੱਸਾ ਪਾਉਨੇ ਆ। ਆਪਣੇ ਪਰਿਵਾਰਾਂ ਨੂੰ ਚਾਹੇ ਭੇਜਦੇ ਆ, ਪਰ ਪੰਜਾਬ ਦੀ ਇਕਨੋਮੀ 'ਚ ਹਿੱਸਾ ਪੈਂਦਾ ਉਹ। ਠੀਕ ਹੈ ਨਾ। ਕੱਲ ਬਘੇਲੇ ਭਾ ਨੇ ਬੜੀ ਵਧੀਆ ਗੱਲ ਕਹੀ ਸੀ ਕਿ ਉੱਥੇ ਕਰਪਟ ਮਹਿਕਮੇ ਕਿੰਨੇ ਆ, ਪੁਲਿਸ ਵਾਲਾ ਮਹਿਕਮਾ ਲਾ ਲਓ, ਹੋਰ ਕਿੰਨੇ ਮਹਿਕਮੇ ਆ। ਉੱਥੇ ਤੁਹਾਡੀਆਂ ਜ਼ਬਾਨਾਂ ਕਿਉਂ ਗੂੰਗੀਆਂ ਹੋਈਆਂ? ਠੋਕ ਕੇ ਗੀਤ ਲਿਖੋ ਹਾਂ ਉਹਨਾਂ ਦੇ, ਪਰ ਉਹਦਾ 76 ਪੈਂਦੇ ਤੁਹਾਨੂੰ। ਉੱਥੇ ਤੁਸੀਂ ਉਹਨਾਂ ਦੀ ਲੰਘਦੇ ਲੱਤ ਥੱਲਿਓਂ, ਇਧਰੋਂ ਵੀ ਤੇ ਉਧਰੋਂ ਵੀ। ਉੱਥੇ ਉਹਨਾਂ ਦੇ ਬਣ ਜਾਂਦੇ ਸਗੇ ਸਾਲੇ। ਠੀਕ ਆ ਨਾ। ਬੰਦੇ ਦਾ ਪੁੱਤ ਬਣ ਗਿਆ। ਭੁੱਲਰਾ, ਤੇਰਾ 1 ਮਹੀਨਾ ਗੀਤ ਪਹਿਲਾਂ ਆਇਆ ਹੁੰਦਾ, ਤੂੰ ਹੁਣ ਅਮਰੀਕਾ ਹੈ, ਤੇਰੇ ਚਪੇੜਾ ਇੰਨੀਆਂ ਕਿ ਚੂਪੇ ਵਰਗੇ ਮੂੰਹ ਤੇ ਪੈਣੀਆਂ ਸੀ ਨਾ। ਤੇ ਹੁਣ ਵੀ ਬੰਦਿਆਂ ਨੂੰ ਗਾਣਾ ਰਿਮੂਵ ਕਰਕੇ ਤੇ ਮਾਫੀ ਮੰਗ ਲਓ, ਨਹੀਂ ਤੇ ਫਿਰ ਗਾਂ ਹੀ ਤੈਨੂੰ ਬੰਦੇ ਆ ਪੁੱਤ ਵੇਖੀ ਜਿੰਨੀਆਂ ਇੱਥੋਂ ਆਣ ਕੇ ਪੈਸੇ। ਅੱਛਾ, ਭਕਾਈ ਅਸੀਂ ਮਾਰਦੇ ਆ ਆਪਣੇ ਪਰਿਵਾਰਾਂ ਨਾਲ, ਜਿਹੜੀ ਫੋਨ ਤੇ ਗੱਲ ਕਰਦੇ ਆ ਆਪਣੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਾਂ ਅਸੀਂ ਕੰਪਨੀ ਵਾਲੇ ਆਪਣੇ ਓਨਰਾਂ ਨੂੰ ਕਾਲ ਕਰਦੇ ਆ, ਉਹ ਸਾਡੇ ਨਾਲ ਭਕਾਈ ਮਾਰਦੇ, ਅਸੀਂ ਉਹਨਾਂ ਨਾਲ ਮਾਰਦੇ ਆ। ਇਹੋ ਕਿਹਾ ਨਾ, ਉਹੀ ਤੁਹਾਡਾ ਮੂੰਹ ਕਾਲਾ ਕਰਦੇ। ਇੱਥੇ 10-10-15 ਜਿਹੜੇ ਕੰਪਨੀਆਂ ਦੇ ਓਨਰ ਨਾ, ਤੁਹਾਡਾ ਮੂੰਹ ਕਾਲਾ ਆਇਆ ਤਾਂ ਉਹੀ ਕਰਦੇ ਆ, ਜਿਨ੍ਹਾਂ ਕੋਲ ਗੱਡੀਆਂ ਹਮਰਾ ਮੰਗ ਕੇ ਇੱਥੇ ਸ਼ੂਟਿੰਗਾਂ ਕਰਦੇ ਜੇ। ਠੀਕ ਆ ਨਾ। ਗੱਲਾਂ ਹੋਰ ਬੜੀਆਂ। ਬੰਦੇ ਆ ਪੁੱਤ ਬਣ ਕੇ ਮਾਫੀ ਮੰਗ ਲਓ, ਨਹੀਂ ਤੇ ਤੈਨੂੰ ਬਹੁਤ ਕੰਮ ਮਹਿੰਗਾ ਬਣਾ। ਫਿਰ ਗਾਂ ਚ ਕੈਲੀਫੋਰਨੀਆ ਆਈ, ਜਿੱਦਾਂ ਪੈਟਰੋਲ ਪੰਪ ਦਾ 500 ਦਾ ਤੇਲ ਪਵਾਈ ਦਾ ਨੰਬਰ ਨਹੀਂ ਆਉਂਦੇ, ਇਦਾਂ ਤੇਰੇ ਬੂਥੇ ਤੇ ਪੈਣੀਆਂ ਤੇ ਉਂਗਲਾਂ ਵੇਖੀ ਕਿਦਾਂ ਛਪਦੀਆਂ। ਇੱਥੇ ਫਿਰ ਵੇਖਾਂਗੇ ਵੀ ਕੈਲੀਫੋਰਨੀਆ ਕਿਹੜਾ ਤੁਹਾਡੇ ਕੋਲ ਇੰਨੀਆਂ ਗਾਲਾਂ ਖਾਗੇ ਤੇ ਕਿਹੜਾ ਟਰੱਕਿੰਗ ਵਾਲਾ ਤੁਹਾਡੇ ਸ਼ੋਅ ਸਪਾਂਸਰ ਕਰੂਗਾ। ਫਿਰ ਆਇਆ ਤੇ ਕਰਾਂਗੇ ਗੱਲ। ਬੜੇ ਪਿਆਰ ਨਾਲ ਕਹਿਣ ਡਏ ਆ ਗਿਵ ਐਂਡ ਟੇਕ ਰਿਸਪੈਕਟ। ਜੇ ਨਹੀਂ ਤੇ ਫਿਰ ਉਦਾਂ ਹੀ ਭਾਈਆਂ ਨੂੰ ਆਣ ਇੱਕੋ ਜਿਹੀ ਆ। ਸਾਨੂੰ ਪਤਾ ਕੰਜਰ ਮਹਿਕਮੇ ਦਾ ਹੋਰ ਬਹੁਤ ਕੁਝ ਆ, ਸੋ ਗੱਲਾਂ ਢੱਕੀਆਂ ਚੰਗੀਆਂ ਵਾ। ਬੰਦੇ ਦਾ ਪੁੱਤ ਬਣ ਕੇ ਤੇ ਮਾਫੀ ਮੰਗੇ ਤੇ ਗਾਣਾ ਰਿਮੂਵ ਕਰ ਲਾ। ਮਿਹਰਬਾਨੀ। ਗੁਰਨਾਮ ਭੁੱਲਰ ਤੇ ਗਿੱਲ ਰਮਤਾ ਵੀਰ। ਰਮਤਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ, ਤੁਹਾਡੀ ਕਲਮ ਚੋਂ ਸਾਨੂੰ ਨਹੀਂ ਸੀ ਆਸ। ਇੰਨੇ ਵਧੀਆ ਵਧੀਆ ਗੀਤਾਂ ਦਾ ਲਿਖਣ ਵਾਲਾ ਬੰਦਾ, ਔਰ ਜਿਹਨੇ ਆਪ ਇਸ ਪ੍ਰੋਫੈਸ਼ਨ ਤੋਂ ਖਲੋਤਾ, ਟਰੱਕਿੰਗ ਤੋਂ ਖਲੋਤਾ, 3 ਸਾਲ ਵੀਰ ਨੇ ਟਰੱਕ ਚਲਾਇਆ। ਇਹ ਲਫ਼ਜ਼ ਸੋਭਦੇ ਨਹੀਂ ਕਿ ਫੋਨ ਤੇ ਭਕਾਈ ਰਹਿੰਦੇ